नमस्कार दोस्तों, यूट्यूब दे इस चैनल विच तुहाडा सब दा स्वागत है। वीडियो शुरू करन तो पहला अगर तुसी हले तक मेरे चैनल नूं सबसक्राइब नहीं करया है तो प्लीज़ चैनल नूं सबसक्राइब करो ते नाल दी नाल बैल बटन दे उपर जरूर क्लिक करो जिस नाल तुहानूं मेरी हर नवी अपलोड कीती हुई वीडियो दा नोटिफिकेशन समय सिर मिलता रहेगा। तो अज असीं शुरू करन जा रहे हां कोर्स 507 दी असाइनमेंट 1 दा क्वेश्चन नंबर 1। सारे सबसक्राइबर नूं ते सारे फ्रेंड्स नूं रिक्वेस्ट है कि वीडियो दे नाल नाल जो लैक्चर हुंदा जरूर सुनिया करो। कई बार वीडियो दे विच या कुछ लिखती दे विच कुछ ना कुछ मिस्टेक्स हुंदिया ने तां जो तुसी उस नूं ठीक कर सको, क्लीयर कर सको। तो अज दा क्वेश्चन है जी, एक्सप्लेन हाउ एजुकेशन एंड सोशलाइजेशन आर इंटरलेटेड। What is the influence of a community in the life skill development of the learners? समझाओ कि सिक्ख्या अते समाजिकता दा आपस विच की संबंध है। सिखण वालियां दे जीवन दे हुनर विकास विच कम्यूनिटी दा की प्रभाव है, चर्चा करो। तो इसका उत्तर शुरू करते हैं भाई। सिक्ख्या नूं आम तौर ते समाज दी बुनियाद वजो देखा जाता है जो आर्थिकता ना समाजिक खुशहाली और राजनीतिक स्थिरता प्रदान करता है। यह किसी आधुनिक समाज के विकास का एक मुख्य पहलू है और किसी भी खेत्र के समुचे विकास के सब तो महत्वपूर्ण संकेतक है। एमियल दुरकेम समाज और सभ्याचार की संभाल विच सिक्ख्या प्रणाली की भूमिका पर जोर देता है। एमियल दुरकेम की एक राइटर का नाम है, खास तौर पर कंपलैक्स सोसाइटियां विच बहुत महत्वपूर्ण है जिथे परिवार अते होर प्राइमरी समूह वड्डे पद्धर ते नौजवानों नूं तैयार करन लई पूरी तरह तैयार नहीं हुंदे जो वड्डे समाज द्वारा आस कीती जांदी है। सिक्ख्या दे समाजिक कार्ज। सिक्ख्या सारे लोगों नाल संबंधित है अते सारे समाजां दी बुनियादी समाजिक लोड़ दे रूप विच मन्निया जांदा है। जॉन डेवी ने सोचा कि एक समाजिक लोड़ होने के कारण वह समाज के मुख्य कार्यों को हेठ दिते अनुसार प्रदर्शन कर रही है। सभ्याचार को संचार करना। मनुखी जीव विश्व इमारत की बनतर हैं। मनुख ने पूरे विश्व को पूरी दुनिया को बनाया। अगली पीढ़ी दी अजिहियां रचनावां इस दे बचा अते संचार को कुल मिला के किसी भी सभ्याचार की मुख्य चिंता है। सभ्याचार होर प्राणियों नाल इक भिन्नता बनाउंदा है। हरेक समाज की अपनी सभ्याचारक विरासत है जिस नूं उह अगली पीढ़ी नूं सुरक्षित अते प्रसारित करदे हन। सिक्ख्या की सब तो महत्वपूर्ण भूमिका समाज के नवे मैंबरां नूं परंपरा, सभ्याचार, हुनर अते ज्ञान नूं प्रसारित करना है। इस तरह समाज अते सिक्ख्या दे विचकार सभ्याचार सब तो आम है। कोई भी मनुख जो उसने पिछली पीढ़ी तो प्राप्त किया है अगे वाली पीढ़ी दे विच संचार करता है, भेजता है, तो सभ्याचार नूं संचार करना। इस तरह समाज अते सिक्ख्या दे विचकार सभ्याचार सब तो आम है। असमानता अते असमानता घटाओ। सिक्ख्या सानूं ज्ञान दिंदी है अते ज्ञान शक्ति है। अपनियां समस्यावां नूं हल करके समाज लई सिक्ख्या महत्वपूर्ण भूमिका निभाउंदी है। जदों बंदा पढ़िया लिखिया हुंदा है, सिक्ख्या प्राप्त करता है तो वह बहुत सारिया असमानतावां नूं दूर करता है। रविंद्रनाथ टैगोर लिखते हैं, साडी समस्या का हल कढ़न च असी विश्व समस्या नूं हल करन च भी मदद कीती है। अगर हर व्यक्ति अपनी अपनी समस्या का हल करता रहेगा तो उस दे नाल पूरे विश्व की समस्या का भी हल हो सकता है। जे भारत दुनिया नूं उसके हल लई पेश कर सकता है तो एक मनुखता लई योगदान होगा। सिक्ख्या दे जरिए ज्ञान प्राप्त करो अते शक्तिकरण दी प्रक्रिया विच हिस्सा लो। भारतीय रवायती सिक्ख्या प्रणाली ना तो सारे लिए खुली है अते ना ही इसकी इकसारता है। यह आखिर विच भरपूर सी अते धार्मिक मकसद लिए सहयोगी सी, ना कि तर्कशीलता दे आधार ते जिसने समाजिक आर्थिक असमानता पैदा की है। सिक्ख्या प्रणाली सी हर एक व्यक्ति लिए अलग अलग सी। पुरातन समय तो जो अमीर घराने के लोग होंगे सी उन्होंने वधिया सिक्ख्या दी जाती सी,
ਗਰੀਬ ਘਰਾਣੇ ਦੇ ਲੋਕਾਂ ਨਾਲ ਅਸਮਾਨਤਾ ਦਾ ਵਿਵਹਾਰ ਕੀਤਾ ਜਾਂਦਾ ਸੀ ਤਾਂ ਜਿਹੜੀ ਸਿੱਖਿਆ ਪ੍ਰਣਾਲੀ ਸੀਗੀ ਉਸਨੇ ਕਾਫੀ ਆਰਥਿਕ ਅਸਮਾਨਤਾ ਪੈਦਾ ਕੀਤੀ ਹੈ। ਸਮਾਜਿਕ ਗਤੀਸ਼ੀਲਤਾ ਅਤੇ ਸਮਾਜਿਕ ਤਬਦੀਲੀ ਸੋਸ਼ਲ ਸਫਾਬੰਦੀ ਵਿੱਚ ਇੱਕ ਵਿਆਪਕ ਸਮਾਜਿਕ ਤੱਤ ਹੈ ਸਮਾਜਿਕ ਗਤੀਸ਼ੀਲਤਾ। ਕਿਸੇ ਵੀ ਸਮਾਜ ਦੇ ਸਮਾਜਿਕ ਦਰਜਾਬੰਦੀ ਵਿੱਚ ਵਿਅਕਤੀਗਤ ਅਤੇ ਸਮੂਹ ਸਥਿਤੀ ਜਾਂ ਰੁਤਬੇ ਦੀ ਗਤੀ ਨੂੰ ਦਰਸਾਉਂਦੀ ਹੈ। ਸਮਾਜਿਕ ਗਤੀਸ਼ੀਲਤਾ ਦੇ ਦੋ ਅਹਿਮ ਕਾਰਕੁਨ ਹਨ ਸਿੱਖਿਆ ਅਤੇ ਆਮਦਨ ਦੇ ਰੁਤਬੇ। ਹੁਣ ਸਾਰਿਆਂ ਨੂੰ ਮੁਫਤ ਅਤੇ ਲਾਜ਼ਮੀ ਸਿੱਖਿਆ ਦੇਣ ਨਾਲ ਇੱਕ ਦੀ ਵਿੱਦਿਅਕ ਅਤੇ ਆਮਦਨ ਸਥਿਤੀ ਨੂੰ ਵਧਾਉਣ ਦਾ ਮੌਕਾ ਮਿਲਦਾ ਹੈ। ਭਾਰਤ ਵਿੱਚ ਆਜ਼ਾਦੀ ਤੋਂ ਬਾਅਦ ਸਿੱਖਿਆ ਦੇ ਮੌਕੇ ਦੀ ਸਮਾਨਤਾ ਸਿੱਧ ਹੋਈ ਹੈ ਜੋ ਕਿ ਪਹਿਲਾਂ ਸੀਮਿਤ ਹੀ ਸੀ। ਅੱਜ ਕੱਲ੍ਹ ਸਕੂਲਾਂ ਕਾਲਜਸ ਦੇ ਵਿੱਚ ਗਰੀਬ ਵਿਦਿਆਰਥੀ ਨੇ ਨੀਵੇਂ ਪੱਧਰ ਦੇ ਵਿਦਿਆਰਥੀ ਨੇ ਉਹਨਾਂ ਨੂੰ ਐਜੂਕੇਸ਼ਨ ਫ੍ਰੀ ਦਿੱਤੀ ਜਾਂਦੀ ਹੈ। ਹੁਣ ਇਸ ਕਰਕੇ ਸਿੱਖਿਆ ਕੀ ਹੈ ਹਰ ਇੱਕ ਵਿਅਕਤੀ ਨੂੰ ਦਿੱਤੀ ਜਾਣ ਲੱਗੀ ਜੋ ਕਿ ਆਜ਼ਾਦੀ ਤੋਂ ਪਹਿਲਾਂ ਸਮਾਨਤਾ ਸਿੱਧ ਨਹੀਂ ਹੋਈ ਸੀ, ਉਸ ਸਮੇਂ ਦੇ ਵਿੱਚ ਇਹ ਸੀਮਿਤ ਸੀ। ਚੌਥਾ ਹੈ ਜੀ ਨਵੇਂ ਗਿਆਨ ਦਾ ਵਿਕਾਸ ਕਰਨਾ। ਸਿੱਖਿਆ ਆਪਣੇ ਜੀਵਨ ਵਿੱਚ ਸਫਲਤਾ ਹਾਸਲ ਕਰਨ ਲਈ ਗਿਆਨ ਪ੍ਰਾਪਤ ਕਰਨ ਦਾ ਤਰੀਕਾ ਹੈ। ਅਗਰ ਕਿਸੇ ਵਿਅਕਤੀ ਨੇ ਗਿਆਨ ਪ੍ਰਾਪਤ ਕਰਨਾ ਹੈ ਤਾਂ ਉਸਦੇ ਲਈ ਸਿੱਖਣਾ ਬਹੁਤ ਜ਼ਰੂਰੀ ਹੈ। ਸਿੱਖ ਕੇ ਹੀ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ। ਸਿੱਖਿਆ ਦੇ ਰਾਹੀਂ ਅਸੀਂ ਸਾਡੀ ਨਵੀਂ ਲੋੜ ਨੂੰ ਪੂਰਾ ਕਰਨ ਲਈ ਨਵੇਂ ਗਿਆਨ ਜਾਂ ਮੌਜੂਦਾ ਗਿਆਨ ਨੂੰ ਵਧਾਉਣ ਦਾ ਵਿਕਾਸ ਕਰਦੇ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਲੋੜੀਂਦੀਆਂ ਖੋਜਾਂ ਦੀ ਮਾਂ ਹੈ, ਮਤਲਬ ਲੋੜ ਕਾਢ ਦੀ ਮਾਂ ਹੈ। ਸਧਾਰਨ ਬੇਰਹਿਮੀ ਸਮਾਜ ਤੋਂ ਅੱਜ ਤੱਕ ਪੋਸਟ ਮੈਡੀਸਨ ਸਮਾਜ ਤੱਕ, ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਦੇ ਸਮੇਂ ਤੱਕ ਅਸੀਂ ਬਹੁਤ ਸਾਰੀਆਂ ਖੋਜਾਂ ਅਤੇ ਖੋਜਾਂ ਕਰਕੇ ਵੱਡੀਆਂ ਤਬਦੀਲੀਆਂ ਦਾ ਪਾਲਣ ਕਰ ਸਕਦੇ ਹਾਂ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਦੇ ਸਮੇਂ ਤੱਕ ਅਗਰ ਅਸੀਂ ਕੁਝ ਸਿੱਖਿਆ ਕੁਝ ਪੜ੍ਹਿਆ ਤਾਂ ਹੀ ਨਵੀਆਂ ਖੋਜਾਂ ਦਾ ਨਿਰਮਾਣ ਹੋਇਆ। ਵਿਅਕਤੀਗਤ ਵਿਕਾਸ ਜ਼ਿੰਦਗੀ ਵਿੱਚ ਕਿਸੇ ਵਿਅਕਤੀ ਦੀ ਸਫਲਤਾ ਲਈ ਸਿੱਖਿਆ ਬਹੁਤ ਮਹੱਤਵਪੂਰਨ ਹੈ। ਸਿੱਖਿਆ ਵਿਦਿਆਰਥੀਆਂ ਨੂੰ ਸਿੱਖਣ ਦੇ ਹੁਨਰ ਮੁਹੱਈਆ ਕਰਦੀ ਹੈ ਜੋ ਉਹਨਾਂ ਨੂੰ ਬਾਅਦ ਵਿੱਚ ਜੀਵਨ ਵਿੱਚ ਕੰਮ ਕਰਨ ਲਈ ਸਰੀਰਕ, ਮਾਨਸਿਕ ਅਤੇ ਸਮਾਜਿਕ ਰੂਪ ਵਿੱਚ ਤਿਆਰ ਕਰਦੀ ਹੈ। ਜੀਵਨ ਦੀਆਂ ਮੁਹਾਰਤਾਂ ਦਾ ਅਰਥ ਜੀਵਨ ਦੇ ਹੁਨਰ, ਅਭਿਆਸਪੂਰਨ ਅਤੇ ਸਕਾਰਾਤਮਕ ਵਿਵਹਾਰ ਲਈ ਯੋਗਤਾਵਾਂ ਹਨ ਜੋ ਵਿਅਕਤੀ ਨੂੰ ਰੋਜ਼ਾਨਾ ਜੀਵਨ ਦੀਆਂ ਮੰਗਾਂ ਅਤੇ ਚੁਣੌਤੀਆਂ ਨਾਲ ਨਜਿੱਠਣ ਦੇ ਯੋਗ ਬਣਾਉਂਦਾ ਹੈ। WHO ਵਰਲਡ ਹੈਲਥ ਔਰਗਨਾਈਜੇਸ਼ਨ ਲਾਈਫ ਹੁਨਰ ਵਿਅਕਤੀਗਤ ਹੁਨਰ ਸਮਰੱਥਾ ਹਨ ਜੋ ਸਾਡੇ ਵਿੱਚੋਂ ਹਰ ਇੱਕ ਨੂੰ ਪਾਸ ਕਰਦਾ ਹੈ ਅਤੇ ਫਿਰ ਵੀ ਇਸ ਨੂੰ ਵਧਾਉਣ ਦੀ ਲੋੜ ਹੈ। ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਆਦੇਸ਼ ਜ਼ਿੰਦਗੀ ਦੀਆਂ ਕੁਸ਼ਲਤਾਵਾਂ ਦੀ ਪ੍ਰਾਪਤੀ ਨੂੰ ਪ੍ਰਭਾਵਿਤ ਕਰਨ ਦੇ ਢੰਗ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ ਹੈ ਜਿਸ ਦਾ ਕੋਈ ਆਪਣੇ ਬਾਰੇ ਮਹਿਸੂਸ ਕਰਦਾ ਹੈ ਅਤੇ ਕੋਈ ਹੋਰ ਵਿਅਕਤੀ ਦੇ ਲਾਭਕਾਰੀ, ਪ੍ਰਭਾਵੀ, ਸਵੈਮਾਨ ਅਤੇ ਸਵੈ ਵਿਸ਼ਵਾਸ ਨੂੰ ਵਧਾ ਸਕਦਾ ਹੈ। ਉਹ ਅੰਤਰ ਮਨੁੱਖੀ ਸੰਬੰਧਾਂ ਨੂੰ ਸੁਧਾਰਨ ਲਈ ਟੂਲ ਅਤੇ ਤਕਨੀਕਾਂ ਪ੍ਰਦਾਨ ਕਰਦੇ ਹਨ। ਸਿੱਖਿਆ ਦੀ ਪ੍ਰਕਿਰਿਆ ਨੂੰ ਹੋਰ ਮਜ਼ੇਦਾਰ ਅਤੇ ਪ੍ਰਭਾਵੀ ਬਣਾਉਣ ਲਈ ਮੌਜੂਦਾ ਸਮਾਜਿਕ ਸਿਧਾਂਤ, ਲੋਕ ਪਰੰਪਰਾਵਾਂ, ਸਥਾਨਕ ਇਤਿਹਾਸ, ਸਥਾਨਕ ਵਿਸ਼ਵਾਸ, ਰੀਤੀ ਰਿਵਾਜ ਅਤੇ ਵਿਤਕਰੇ ਦਾ ਪ੍ਰਭਾਵਸ਼ਾਲੀ ਢੰਗ ਨਾਲ ਉਪਯੋਗ ਕਰਨ ਲਈ ਜੀਵਨ ਦੀਆਂ ਮੁਹਾਰਤਾਂ ਦੀ ਲੋੜ ਹੁੰਦੀ ਹੈ। ਜੀਵਨ ਦੇ ਹੁਨਰ ਦੀ ਵਿਆਖਿਆ, ਲਾਈਫ ਸਕਿੱਲ ਦੀ ਵਿਆਖਿਆ, 10 ਕੋਰ ਹੁਨਰਾਂ ਹਨ ਜਿਨ੍ਹਾਂ ਵਿੱਚੋਂ ਆਮ ਤੌਰ 'ਤੇ 3 ਆਮ ਸ਼੍ਰੇਣੀਆਂ ਵਿੱਚ ਵੰਡੀਆਂ ਜਾਂਦੀਆਂ ਹਨ ਜਿਵੇਂ ਕਿ ਸੋਚਣ ਦੇ ਹੁਨਰ, ਸਮਾਜਿਕ ਹੁਨਰ, ਭਾਵਨਾਤਮਕ ਹੁਨਰ। ਇੱਕ ਅਧਿਆਪਕ ਦੇ ਰੂਪ ਵਿੱਚ ਤੁਹਾਨੂੰ ਸਧਾਰਨ ਭਾਸ਼ਾ ਦਾ ਇਸਤੇਮਾਲ ਕਰਕੇ ਅਤੇ ਸਧਾਰਨ ਉਦਾਹਰਨ ਦੇਣ ਦੁਆਰਾ ਹਰ ਇੱਕ ਹੁਨਰ ਦੀ ਵਿਆਖਿਆ ਕਰਨੀ ਚਾਹੀਦੀ ਹੈ। ਵਿਸ਼ੇਸ਼ ਸਥਿਤੀਆਂ ਵਿੱਚ ਜੀਵਨ ਦੀਆਂ ਮੁਹਾਰਤਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸਿੱਖਣ ਵਾਲਿਆਂ ਵਿੱਚ ਇਹ ਜ਼ਿੰਦਗੀ ਦੇ ਹੁਨਰ ਨੂੰ ਵਿਕਸਿਤ ਕਰਨ ਲਈ ਮੌਕੇ ਮੁਹੱਈਆ ਕੀਤੇ ਜਾਣੇ ਜ਼ਰੂਰੀ ਹਨ। ਇਹ ਪ੍ਰਕਿਰਿਆ ਸਮੱਗਰੀ ਦੇ ਰੂਪ ਵਿੱਚ ਮਹੱਤਵਪੂਰਨ ਹੈ। ਲਾਈਫ ਹੁਨਰ ਉਸ ਤਰੀਕੇ ਨੂੰ ਪ੍ਰਭਾਵਿਤ ਕਰ ਸਕਦਾ ਹੈ ਜਿਸ ਬਾਰੇ ਸਾਨੂੰ ਆਪਣੇ ਬਾਰੇ ਅਤੇ ਦੂਜਿਆਂ ਦੁਆਰਾ ਸਾਡੇ ਬਾਰੇ ਸਮਝਾਇਆ ਜਾਂਦਾ ਹੈ। ਸੋਚਣ ਦੇ ਹੁਨਰ, ਕਿਰਿਆਤਮਕ ਸੋਚ, ਕ੍ਰੀਏਟਿਵ ਸੋਚ ਸਾਡੀ ਜ਼ਿੰਦਗੀ, ਰੋਜ਼ਾਨਾ ਜ਼ਿੰਦਗੀ ਦੀ ਸਥਿਤੀ ਵਿੱਚ ਸੁਚਾਰੂ ਢੰਗ ਨਾਲ ਅਤੇ ਸੁੰਦਰਤਾ ਨਾਲ ਜਵਾਬ ਦੇਣ ਵਿੱਚ ਸਾਡੀ ਸਹਾਇਤਾ ਕਰਦੀ ਹੈ। ਇਹ ਸਾਡੇ ਸਿੱਧ ਅਨੁਭਵ ਤੋਂ ਪਰੇ ਜਾਣ ਬਾਰੇ ਹੈ। ਉਪਲਬਧ ਵਿਕਲਪਾਂ ਅਤੇ ਸਾਡੇ ਕੰਮਾਂ ਜਾਂ ਗੈਰ ਕਾਰਵਾਈ ਦੇ
ਵੱਖੋ ਵੱਖਰੇ ਨਤੀਜਿਆਂ ਦੀ ਪੜਚੋਲ ਕਰਨਾ। ਕ੍ਰੀਏਟਿਵ ਸੋਚ ਚਾਰ ਚੀਜ਼ਾਂ ਦਾ ਗੁਣ ਜਾਣਨ ਦੀ ਇੱਛਾ ਕਰਨ ਦਾ ਇੱਕ ਨਵਾਂ ਤਰੀਕਾ ਹੈ। ਰਵਾਨਗੀ, ਲਚਕਤਾ, ਮੌਲਿਕਤਾ ਅਤੇ ਵਿਸਥਾਰ। ਗੰਭੀਰ ਸੋਚ, ਗੰਭੀਰ ਸੋਚ ਸਾਨੂੰ ਜਾਣਕਾਰੀ ਦਾ ਵਿਸ਼ਲੇਸ਼ਣ ਕਰਨ ਅਤੇ ਤਜਰਬੇ ਦਾ ਵਿਸ਼ਲੇਸ਼ਣ ਕਰਨ ਅਤੇ ਉਹਨਾਂ ਕਾਰਨਾਂ ਦਾ ਮੁਲਾਂਕਣ ਕਰਨ ਦੇ ਯੋਗ ਬਣਾਉਂਦਾ ਹੈ ਜੋ ਸਾਡੇ ਸੋਚ ਦੇ ਅਤੇ ਕੰਮ ਕਰਨ ਦੇ ਢੰਗ ਨੂੰ ਪ੍ਰਭਾਵਿਤ ਕਰਦੀਆਂ ਹਨ। ਨੰਬਰ 2, ਸਾਡੇ ਮਹੱਤਵਪੂਰਨ ਜੀਵਨ ਦੇ ਫੈਸਲਿਆਂ ਜਿਵੇਂ ਕਿ ਕਿਸੇ ਲਈ ਮਹੱਤਵਪੂਰਨ ਹੈ, ਮੇਰੇ ਕੋਲ ਕਿਹੜਾ ਵਿਕਲਪ ਹੈ। ਨੰਬਰ 3, ਹਰੇਕ ਚੋਣ ਲਈ ਕੀ ਉਧਾਰ ਹੋ ਸਕਦਾ ਹੈ। ਨੰਬਰ 4, ਕੀ ਇਹ ਅਸਲ ਵਿੱਚ ਮੈਂ ਚਾਹੁੰਦਾ ਹਾਂ। ਨੰਬਰ 3, ਫੈਸਲਾ ਕਰਨ ਦਾ ਫੈਸਲਾ। ਨਿਰਣਾ ਬਣਾਉਣ ਲਈ ਸਾਡੀ ਜ਼ਿੰਦਗੀ ਦੇ ਫੈਸਲਿਆਂ ਨਾਲ ਰਚਨਾਤਮਕ ਢੰਗ ਨਾਲ ਨਜਿੱਠਣ ਵਿੱਚ ਮਦਦ ਮਿਲਦੀ ਹੈ। ਇਹ ਸਿਹਤ ਲਈ ਮਾੜੇ ਨਤੀਜੇ ਹੋ ਸਕਦੇ ਹਨ ਜੇ ਅਲੱਗ ਅਲੱਗ ਵਿਕਲਪਾਂ ਅਤੇ ਪ੍ਰਭਾਵਾਂ ਦੇ ਵੱਖ ਵੱਖ ਵਿਕਲਪਾਂ ਅਤੇ ਵੱਖ ਵੱਖ ਫੈਸਲੇ ਹੋ ਸਕਦੇ ਹਨ। ਨੰਬਰ 4, ਸਮੱਸਿਆ ਹੱਲ ਕਰਨਾ। ਹੁਨਰਾਂ ਨੂੰ ਹੱਲ ਕਰਨ ਵਿੱਚ ਸਮੱਸਿਆ ਨਾ ਸਿਰਫ ਸਾਡੀ ਸਮੱਸਿਆ ਨੂੰ ਕਾਬੂ ਕਰਨ ਵਿੱਚ ਸਮਰੱਥ ਬਣਾਉਂਦਾ ਹੈ ਪਰ ਇਹਨਾਂ ਨੂੰ ਮੌਕਿਆਂ ਤੱਕ ਬਦਲ ਸਕਦੀ ਹੈ। ਇਹ ਫੈਸਲੇ ਕਰਨ ਅਤੇ ਪ੍ਰਬੰਧਨ ਦੀਆਂ ਭਾਵਨਾਵਾਂ ਅਤੇ ਤਣਾਅ ਵੱਲ ਵੀ ਅਗਵਾਈ ਕਰਦਾ ਹੈ। ਸੋਸ਼ਲ ਸਕਿੱਲਸ। ਨੰਬਰ 1, ਸਵੈ ਜਾਗਰੂਕਤਾ। ਸਵੈ ਜਾਗਰੂਕਤਾ ਸਾਡੀ ਸ਼ਕਤੀਆਂ, ਕਮਜ਼ੋਰੀਆਂ, ਕਦਰਾਂ ਕੀਮਤਾਂ, ਦ੍ਰਿਸ਼ਟੀਕੋਣ ਦੇ ਚਰਿੱਤਰ, ਸਾਡੀਆਂ ਲੋੜਾਂ, ਇੱਛਾਵਾਂ, ਆਪਣੇ ਆਪ ਭਾਵਨਾਵਾਂ ਨੂੰ ਸਮਝਣ ਦੀ ਸਮਰੱਥਾ ਹੈ। ਮੈਂ ਆਪਣੇ ਆਪ ਨੂੰ ਪਸੰਦ ਕਰਦਾ ਹਾਂ ਭਾਵੇਂ ਕਿ ਮੈਂ ਅਪੂਰਨ ਹਾਂ। ਨੰਬਰ 2, ਪ੍ਰਭਾਵਸ਼ਾਲੀ ਸੰਚਾਰ। ਪ੍ਰਭਾਵਸ਼ਾਲੀ ਸੰਚਾਰ ਜ਼ਬਾਨੀ ਅਤੇ ਗੈਰ ਉਲੇਖ ਦੋਨਾਂ ਨੂੰ ਜ਼ਾਹਰ ਕਰਨ ਦੀ ਯੋਗਤਾ ਹੈ ਜੋ ਕਿ ਸੱਭਿਆਚਾਰਕ ਤੌਰ 'ਤੇ ਸਵੀਕਾਰਯੋਗ ਹਨ। ਇੰਟਰਵੇਸ਼ਨਲ ਰਿਲੇਸ਼ਨ ਹੁਨਰ। ਨੰਬਰ 1, ਇਹ ਲੋਕਾਂ ਨਾਲ ਸਕਾਰਾਤਮਕ ਢੰਗ ਨਾਲ ਸੰਬੰਧ ਬਣਾਉਣ ਵਿੱਚ ਮਦਦ ਕਰਦਾ ਹੈ। ਨੰਬਰ 2, ਇਸਦਾ ਭਾਵ ਇਹ ਵੀ ਹੈ ਕਿ ਦੋਸਤਾਂ ਨਾਲ ਸੰਬੰਧ ਬਣਾਉਣ ਅਤੇ ਸਾਂਭ ਸੰਭਾਲ ਕਰਨ ਦੇ ਯੋਗ ਹੋਣ ਜੋ ਸਾਡੇ ਮਾਨਸਿਕ ਅਤੇ ਸਮਾਜਿਕ ਤੰਦਰੁਸਤੀ ਲਈ ਬਹੁਤ ਮਹੱਤਵਪੂਰਨ ਹੋ ਸਕਦੇ ਹਨ। ਨੰਬਰ 3, ਇਸਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਸੰਬੰਧਾਂ ਨੂੰ ਰਚਨਾਤਮਕ ਤੌਰ 'ਤੇ ਖਤਮ ਕਰਨ ਦੇ ਯੋਗ ਹੋਣਾ। ਭਾਵਨਾਤਮਕ ਹੁਨਰ। ਜਜ਼ਬਾਤਾਂ ਨਾਲ ਸਿੰਜਣਾ, ਨਜਿੱਠਣਾ ਜਜ਼ਬਾਤਾਂ ਨਾਲ। ਇਸ ਵਿੱਚ ਸਾਡੇ ਵਿੱਚ ਅਤੇ ਦੂਜਿਆਂ ਦੇ ਅੰਦਰ ਭਾਵਨਾਵਾਂ ਨੂੰ ਮਾਨਤਾ ਦੇਣਾ ਸ਼ਾਮਲ ਹੈ। ਇਸ ਗੱਲ 'ਤੇ ਸੁਚੇਤ ਹੋਣਾ ਕਿ ਜਜ਼ਬਾਤਾਂ ਦਾ ਰਵੱਈਆ ਕਿਵੇਂ ਵਿਹਾਰ ਹੈ ਅਤੇ ਭਾਵਨਾਵਾਂ ਨੂੰ ਸਹੀ ਤਰੀਕੇ ਨਾਲ ਪ੍ਰਤੀਕਿਰਿਆ ਕਰਨ ਦੇ ਯੋਗ ਹੈ। ਜੇ ਅਸੀਂ ਜਵਾਬ ਨਾ ਦਿੰਦੇ ਹਾਂ ਤਾਂ ਗੁੱਸਾ ਜਾਂ ਉਦਾਸੀ ਵਰਗੇ ਤੀਬਰ ਭਾਵਨਾਵਾਂ ਸਾਡੇ ਸਿਹਤ 'ਤੇ ਮਾੜਾ ਅਸਰ ਪਾ ਸਕਦੇ ਹਨ। ਉਚਿਤ ਤਰੀਕੇ ਹਨ। ਤਣਾਅ ਨਾਲ ਮੁਨਾਸਿਬ ਹੋਣਾ। ਤਣਾਅ ਨਾਲ ਨਜਿੱਠਣ ਦਾ ਮਤਲਬ ਹੈ ਸਾਡੇ ਜੀਵਨ ਵਿੱਚ ਤਣਾਅ ਦੇ ਸਰੋਤਾਂ ਨੂੰ ਪਛਾਣਨਾ, ਇਹ ਜਾਣਨਾ ਕਿ ਇਹ ਸਾਡੇ ਲਈ ਕਿਸ ਤਰ੍ਹਾਂ ਪ੍ਰਭਾਵ ਪਾਉਂਦੀ ਹੈ ਅਤੇ ਤਰੀਕੇ ਨਾਲ ਕੰਮ ਕਰਨਾ ਜੋ ਸਾਡੀ ਵਾਤਾਵਰਨ ਜਾਂ ਜੀਵਨ ਸ਼ੈਲੀ ਨੂੰ ਬਦਲ ਕੇ ਅਤੇ ਆਰਾਮ ਕਰਨਾ ਸਿੱਖਣ ਨਾਲ ਸਾਡੇ ਤਣਾਅ ਦੇ ਪੱਧਰ ਨੂੰ ਕਾਬੂ ਕਰਨ ਵਿੱਚ ਮਦਦ ਕਰੇ। ਇਹ ਸੀਗਾ ਅਸਾਈਨਮੈਂਟ ਦਾ ਕੁਸ਼ਚਨ ਨੰਬਰ 1। ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕ ਯੂ ਜੀ।